ਅੱਜ ਇਸ ਵੀਡੀਓ ਦੇ ਦੌਰਾਨ ਤੁਹਾਨੂੰ ਲੈ ਕੇ ਜਾ ਰਹੇ ਹਾਂ ਅਸੀਂ ਟਾਵਰ ਆਫ ਪੀਸਾ, ਜੋ ਕਿ 7 ਵੰਡਰਸ ਦੇ ਵਿੱਚ ਵੀ ਦਰਜ ਰਿਹਾ ਵਾ ਤੇ 7 ਅਜੂਬਿਆਂ ਦੇ ਵਿੱਚ ਤੁਸੀਂ ਹਮੇਸ਼ਾ ਉਹਨੂੰ ਆਪਣੀ ਬੁੱਕਸ ਦੇ ਅੰਦਰ ਦੇਖਿਆ ਹੋਏਗਾ। ਜਿਹੜੀ ਟੇਢੀ ਜੀ ਬਿਲਡਿੰਗ ਆ ਤੇ ਉਸ ਦੇ ਇਤਿਹਾਸ ਬਾਰੇ ਤੁਹਾਨੂੰ ਦੱਸਦੇ ਹਾਂ, ਜਿਸ ਨੂੰ ਕਿ ਆਲਮੋਸਟ 177 ਸਾਲ ਲੱਗ ਗਏ ਕੰਪਲੀਟ ਹੋਣ 'ਚ। ਤੇ ਰਸਤੇ ਵਿੱਚ ਜਿਹੜੇ ਇਟਲੀ ਦੇ ਰੋਡ ਆ ਉਹ ਬਹੁਤ ਹੀ ਬਿਊਟੀਫੁਲ ਆ। ਬਹੁਤ ਸਾਰੀਆਂ ਟਨਲਸ ਬਣਾਈਆਂ ਗਈਆਂ ਮਾਊਂਟਨ ਰੋਡਸ ਦੇ ਵਿੱਚ। ਅਦਭੁਤ ਨਜ਼ਾਰੇ ਵੀ ਦੇਖ ਸਕਦੇ ਜੇ ਮਾਊਂਟਨਸ ਦੇ। ਤੇ ਆ ਆਉਂਦੀ ਆ ਰਸਤੇ ਵਿੱਚ ਆਟੋ ਗ੍ਰਿਲ। ਆਟੋ ਗ੍ਰਿਲ ਮੀਨ ਜਿੱਥੇ ਤੁਸੀਂ ਆਪਣਾ ਫਿਊਲ ਗੈਸ ਉਹ ਵੀ ਪਵਾ ਸਕਦੇ ਜੇ, ਜਿੱਥੇ ਤੁਸੀਂ ਆਪਣੇ ਖਾਣ ਪੀਣ ਦਾ ਵੀ ਪੂਰਾ ਇੰਤਜ਼ਾਮ ਕਰ ਸਕਦੇ ਜੇ। ਤੇ ਅਸੀਂ ਆਪਣੀ ਕਾਫੀ ਕੀਤੀ ਆ ਫਿਨਿਸ਼ ਤੇ ਹੁਣ ਅਸੀਂ ਚੱਲ ਪਏ ਆ ਅੱਗੇ। ਤੇ ਨਾਲ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਅਲੱਗ-ਅਲੱਗ ਰੋਡਸ ਬਣਾਏ ਗਏ, 2 ਲੇਨ 4 ਲੇਨ 6 ਲੇਨ। ਤੇ ਅੱਗੇ ਦਾ ਜਿਹੜਾ ਰੋਡ ਆ ਉਹ ਹੋਰ ਵੀ ਬਿਊਟੀਫੁਲ ਆ, ਕਿਉਂਕਿ ਜਦੋਂ ਅਸੀਂ ਪੀਸਾ ਪਹੁੰਚੇ ਆ ਤਾਂ ਉੱਥੇ ਰੋਡਸ ਦੇ ਉੱਪਰ ਆ ਟ੍ਰੇਨ ਘੁੰਮ ਰਹੀ ਆ, ਜਿਹੜੀ ਕਿ ਪੂਰਾ ਪੀਸਾ ਟਾਊਨ ਜਿਹੜਾ ਉਹ ਘੁਮਾਉਂਦੀ ਆ ਤੁਹਾਨੂੰ। ਇਹਦੇ ਵਿੱਚ ਅੰਦਰ ਬੈਠ ਕੇ ਤੁਸੀਂ ਘੁੰਮ ਸਕਦੇ ਜੇ। ਤਾਂ ਆ ਅਸੀਂ ਐਂਟਰ ਕਰਨ ਲੱਗੇ ਆ ਕਿਲੇ ਦੇ ਅੰਦਰ, ਜਿਹਦੇ ਅੰਦਰ ਉਹ ਟਾਵਰ ਬਣਿਆ ਹੋਇਆ। ਤੇ ਇਹ ਟਾਵਰ ਬਣਵਾਇਆ ਗਿਆ ਸੀ ਬਨਾਨੋ ਪਿਸਾਨੋ ਦੁਆਰਾ 1173 ਦੇ ਵਿੱਚ। ਤੇ ਆ ਤੁਸੀਂ ਬਿਲਡਿੰਗਸ ਦੇਖ ਸਕਦੇ ਜੇ ਉਸ ਟਾਈਮ ਦੀਆਂ ਪੁਰਾਣੀਆਂ। ਤੇ ਹੁਣ ਅਸੀਂ ਐਂਟਰ ਕੀਤੀਆਂ ਪੀਸਾ ਟਾਵਰ ਦੇ ਅੰਦਰ। ਤੇ ਆ ਦੇਖੋ ਕਿੰਨਾ ਕਰਾਊਡ ਆ, ਚਾਰ ਚੁਫੇਰੇ ਲੋਕ ਇਸ ਦੀਆਂ ਬਸ ਤਸਵੀਰਾਂ ਖਿੱਚ ਰਹੇ, ਕੋਈ ਵੀਡੀਓ ਬਣਾ ਰਿਹਾ। ਹਰ ਬੰਦਾ ਇਹਦੇ ਨਾਲ ਆਪਣੀ ਫੋਟੋ ਖਿਚਵਾਉਣੀ ਚਾਹੁੰਦਾ। ਤੇ ਸਪੈਸ਼ਲੀ ਜਿੱਦਾਂ ਕਿ ਉਹਨੂੰ ਬਚਾ ਰਿਹਾ ਡਿੱਗਣ ਤੋਂ, ਉਹ ਵਾਲੀ ਫੋਟੋ ਬਹੁਤ ਜ਼ਿਆਦਾ ਫੇਮਸ ਹੁੰਦੀਆਂ ਨੇ। ਇਸ ਨੂੰ ਦੇਖਣ ਦਾ ਟਾਈਮ ਹੈਗਾ ਵਾ 9 ਵਜੇ ਤੋਂ ਲੈ ਕੇ ਰਾਤ ਦੇ 9:30 ਵਜੇ ਤੱਕ। ਤੇ ਲਾਸਟ ਜਿਹੜਾ ਗਰੁੱਪ ਜਾਂਦਾ ਉਹ ਉੱਪਰ ਦੇਖਣ ਵਾਸਤੇ ਉਹ 9:30 ਜਾਂਦਾ ਵਾ। ਤੇ ਉਸ ਟਾਈਮ ਤੁਸੀਂ ਲਾਈਟ ਦੇ ਵਿੱਚ ਇਹਦਾ ਵਿਊ ਵੀ ਦੇਖ ਸਕਦੇ ਜੇ, ਜੋ ਕਿ ਬਹੁਤ ਹੀ ਬਿਊਟੀਫੁਲ ਹੁੰਦਾ। ਅਗਰ ਤੁਸੀਂ ਇਟਲੀ ਪਹੁੰਚਦੇ ਜੇ ਤਾਂ ਜ਼ਰੂਰ ਇੱਥੇ ਜਾਣਾ ਤੁਹਾਡਾ ਬਣਦਾ। ਇਹਦੇ ਉੱਪਰ ਲੱਗੀਆਂ ਹੋਈਆਂ ਸੀ 7 ਬੈਲ, ਜਿਹੜੀਆਂ ਕਿ ਕੁਛ ਟਾਈਮ ਪਹਿਲਾਂ ਉਹਨਾਂ ਨੇ ਬੰਦ ਕਰਵਾ ਦਿੱਤੀਆਂ ਗਈਆਂ ਨੇ। ਤੇ ਹੁਣ ਉਹਨਾਂ ਵਾਸਤੇ ਅਲਾਰਮ ਯੂਜ਼ ਕੀਤਾ ਜਾਂਦਾ। ਤਾਂ 27 ਐਰੋ ਲੱਗਣਗੇ ਤੁਹਾਡੇ। ਜੇ ਇਕੱਲਾ ਟਾਵਰ ਘੁੰਮਣਾ ਤਾਂ 20 ਐਰੋ ਲੱਗਣਗੇ, ਕਿਉਂਕਿ ਇਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਬਿਲਡਿੰਗਸ ਆ ਸਕਰੀਨ ਤੇ ਤੁਸੀਂ ਦੇਖ ਸਕਦੇ ਜੇ। ਟਾਈਮ ਚੱਲਦਾ ਪਿਆ, ਮਤਲਬ 3 ਘੰਟੇ ਦਾ ਟਾਈਮ ਵਿੱਚ ਲੈ ਕੇ ਚੱਲੋ ਜੇ ਇਹਦੇ ਉੱਪਰ ਜਾ ਕੇ ਤੁਸੀਂ ਦੇਖਣਾ। ਤੇ ਇਹ ਜਿਹੜਾ ਟਾਵਰ ਬਣਿਆ ਹੋਇਆ ਵਾ ਪੀਸਾ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚ ਬਣਿਆ ਹੋਇਆ ਵਾ, ਜਿੱਥੇ ਕਿ ਇੱਕ ਚਰਚ ਵੀ ਬਣਾਈ ਗਈ ਸੀ, ਨਾਲ ਇੱਕ ਸਮਿਟਰੀ ਬਣਾਈ ਗਈ ਸੀ, ਨਾਲ ਮਿਊਜ਼ੀਅਮ ਬਣਾਇਆ ਗਿਆ ਸੀ, ਤੇ ਨਾਲ ਬੈਪਸਟਰੀ ਜਿਹੜੀ ਇੱਕ ਬਿਲਡਿੰਗ ਬਣਾਈ ਗਈ ਸੀ। ਤੇ ਇਸ ਨੂੰ ਬਣਾਇਆ ਸੀ ਬਨਾਨੋ ਪਿਸਾਨੋ, ਜੋ ਕਿ ਆਰਕੀਟੈਕਟ ਹੀ ਇੱਕ। ਤੇ ਉਹਨੇ ਇਹ ਕੰਮ ਸਟਾਰਟ ਕੀਤਾ ਸੀ 1170 ਦੇ ਵਿੱਚ, ਤੇ ਜਿਹਨੂੰ ਆਲਮੋਸਟ 177 ਸਾਲ ਲੱਗੇ ਕੰਪਲੀਟ ਹੋਣ ਵਿੱਚ, ਕਿਉਂਕਿ ਇਸ ਨੂੰ ਅਲੱਗ-ਅਲੱਗ 3 ਸਟੇਜਾਂ ਦੇ ਵਿੱਚ ਬਣਾਇਆ ਗਿਆ। ਜਦੋਂ ਉਸਨੇ ਕੰਮ ਸਭ ਤੋਂ ਪਹਿਲਾਂ ਸਟਾਰਟ ਕੀਤਾ ਤਾਂ ਉਸਨੇ 3 ਫਲੋਰ ਬਣਾਏ, ਜਿਸ ਤੋਂ ਬਾਅਦ ਕੀ ਇਹ ਥੋੜ੍ਹਾ ਜਿਹਾ ਟਿਲਟ ਹੋ ਗਿਆ ਤੇ ਉੱਥੇ ਕੰਮ ਰੋਕ ਦਿੱਤਾ ਗਿਆ। ਉਸ ਤੋਂ ਬਾਅਦ 100 ਸਾਲ ਬਾਅਦ ਫਿਰ ਇਹਦਾ ਕੰਮ ਸਟਾਰਟ ਕੀਤਾ ਗਿਆ 4ਥੇ ਫਲੋਰ ਵਾਸਤੇ, ਕਿਉਂ 4th ਫਲੋਰ ਨੂੰ ਬਣਾਉਂਦੇ ਸਮੇਂ ਇਸ ਦੇ ਵਿੱਚ ਹੋਰ ਜ਼ਿਆਦਾ ਜਿਹੜੀ ਟਿਲਟ ਉਹ ਆ ਗਈ ਆਲਮੋਸਟ 1.43 ਮੀਟਰ, ਜਿਹਦੇ ਕਰਕੇ ਇਹਦਾ ਕੰਮ ਫਿਰ ਸਟਾਪ ਕਰ ਦਿੱਤਾ ਗਿਆ। ਉਸ ਤੋਂ ਫਿਰ 60 ਸਾਲ ਬਾਅਦ ਫਿਰ ਕੰਮ ਸਟਾਰਟ ਕੀਤਾ ਗਿਆ, ਜੋ ਕਿ ਟਿਲਟ ਹੀ ਉਹ ਹੋਰ ਜ਼ਿਆਦਾ ਇਨਕਰੀਜ਼ ਹੋ ਗਈ ਤੇ ਉਹ ਆਲਮੋਸਟ ਹੋ ਗਈ 1.63 ਮੀਟਰ। ਤੇ ਇਹਨੂੰ ਕੰਪਲੀਟ ਕੀਤਾ ਗਿਆ 1399 ਦੇ ਵਿੱਚ। ਤੇ ਟਾਈਮ ਟੂ ਟਾਈਮ ਇਹ ਟਿਲਟ ਜ਼ਿਆਦਾ ਹੁੰਦਾ ਗਿਆ, ਜਿਹਦੇ ਕਰਕੇ ਇੱਕ ਟਾਈਮ ਤੇ ਇਸ ਦੇ ਅੰਦਰ ਵੀ ਜਾਣਾ ਬਿਲਕੁਲ ਬੰਦ ਕਰ ਦਿੱਤਾ ਗਿਆ। ਤੇ ਇਹਦੇ ਉੱਪਰ ਜਾਣ ਵਾਸਤੇ ਤੁਹਾਨੂੰ 251 ਸਟੈਪਸ ਲੈਣੇ ਪੈਣਗੇ। ਤੇ ਇੱਥੇ ਜਿਹੜੀਆਂ ਹੋਰ ਬੈਕ ਸਾਈਡ ਦੇ ਬਿਲਡਿੰਗਸ ਆ ਉਹ ਵੀ ਬਹੁਤ ਜ਼ਿਆਦਾ ਬਿਊਟੀਫੁਲ ਆ। ਤੇ ਇਹਦੇ ਲਾਗੇ ਮਿਊਜ਼ੀਅਮ ਵੀ ਹੈਗਾ ਵਾ, ਉਹ ਵੀ ਦੇਖ ਸਕਦੇ ਤੁਸੀਂ। ਤੇ ਇਹਦੇ ਟਿਲਟ ਹੋਣ ਦਾ ਜਿਹੜਾ ਮੇਨ ਕਾਰਨ ਸੀ ਉਹ ਹੈਗੀ ਸੀ ਸੌਫਟ ਸੋਇਲ ਦੇ ਕਾਰਨ ਇਹ ਟਿਲਟ ਹੋਇਆ। ਬਾਅਦ 'ਚ ਉਹਦੀ ਜਗ੍ਹਾ ਮਾਰਬਲ ਵੀ ਲਗਾਇਆ ਗਿਆ, ਬਟ ਜਦੋਂ ਮਾਰਬਲ ਲਗਾਇਆ ਤਾਂ ਇਹ ਹੋਰ ਜ਼ਿਆਦਾ ਟਿਲਟ ਹੋ ਗਿਆ। ਇਹਦੀ ਆਊਟਸਾਈਡ ਤੁਸੀਂ ਇੰਜੋਏ ਕਰ ਸਕਦੇ ਜੇ ਆਪਣਾ ਲੰਚ, ਡਿਨਰ, ਬ੍ਰੇਕਫਾਸਟ, ਕਿਉਂਕਿ ਅਲੱਗ-ਅਲੱਗ ਸ਼ਾਪਸ ਬਣੀਆਂ ਹੋਈਆਂ, ਪੀਜ਼ਾ ਸ਼ਾਪਸ। ਉਸ ਤੋਂ ਇਲਾਵਾ ਸਬਵੇ, ਸਭ ਇੰਡੀਅਨ ਫੂਡ ਵੀ ਮਿਲਦਾ ਉੱਥੇ। ਲਾਗੇ ਰੈਸਟੋਰੈਂਟ ਬਣੇ ਹੋਏ ਆ। ਬਾਕੀ ਬਹੁਤ ਹੀ ਜ਼ਿਆਦਾ ਕਰਾਊਡ ਆ। ਆਹ ਤੁਸੀਂ ਦੇਖ ਸਕਦੇ ਸਾਈਡਾਂ ਦੇ ਲੋਕ ਪੋਜ ਬਣਾ ਰਹੇ ਆ ਤਾਂ ਜੋ ਆਪਣੀ ਵਧੀਆ ਤੋਂ ਵਧੀਆ ਫੋਟੋ ਖਿਚਵਾ ਸਕਣ ਤੇ ਸੋਸ਼ਲ ਮੀਡੀਆ 'ਤੇ ਸ਼ੇਅਰ ਕਰ ਸਕਣ। ਇਸ ਤੋਂ ਇਲਾਵਾ ਇਹਦੇ ਨਾਲ ਜਿਹੜੀਆਂ ਹੋਰ ਬਿਲਡਿੰਗਸ ਆ ਉਹ ਵੀ ਬਹੁਤ ਬਿਊਟੀਫੁਲ ਆ, ਉਹ ਤੁਸੀਂ ਦੇਖ ਸਕਦੇ ਬੈਕ ਸਾਈਡ 'ਤੇ, ਉਹ ਵੀ ਘੁੰਮਣ ਵਾਲੀਆਂ ਨੇ। ਤੇ ਬਾਕੀ ਥੈਂਕ ਯੂ।